ਸਵੇਰੇ 4:30 ਵਜੇ ਉੱਠ ਕੇ ਫਰੈਸ਼ ਹੋ ਕੇ ਆਪਾਂ ਚੱਲ ਪਏ ਆਪਣੇ ਡੇਅਰੀ ਫਾਰਮ ਦੇ ਕੰਮ ਦੇਖਣ, ਅਤੇ ਇਹ ਆ ਪਿੱਛੇ ਆਪਣਾ ਘਰ ਆ ਅਤੇ ਅੱਗੇ ਡੇਅਰੀ ਫਾਰਮ ਆ, ਅਤੇ ਆਪਣੇ ਨਾ ਘਰ ਦੇ ਬਿਲਕੁਲ ਕੋਲ ਆ ਡੇਅਰੀ ਫਾਰਮ, ਤੁਸੀਂ ਦੇਖ ਸਕਦੇ ਹੋ। ਅਤੇ ਜੇ ਤੁਹਾਡੇ ਘਰ ਦੇ ਕੋਲ ਜਗ੍ਹਾ ਹੈਗੀ ਅਤੇ ਤੁਸੀਂ ਡੇਅਰੀ ਫਾਰਮ ਸਟਾਰਟ ਕਰਨਾ ਚਾਹੁੰਦੇ ਹੋ ਨਾ, ਬਹੁਤ ਸੌਖਾ ਰਹੂਗਾ ਮੈਨੇਜ ਕਰਨਾ। ਜਿਹਦੇ ਕੋਲ ਘਰ ਦੇ ਕੋਲ ਜਗ੍ਹਾ ਅਤੇ ਡੇਅਰੀ ਫਾਰਮ ਕਰਨਾ ਚਾਹੁੰਦਾ, ਬਹੁਤ ਵਧੀਆ ਮਤਲਬ ਵੀ ਆਪਸ਼ਨ ਆ, ਅਤੇ ਇੰਨਾ ਈਜ਼ੀ ਹੋ ਜਾਂਦਾ ਨਾ ਮੈਨੇਜ ਕਰਨਾ, ਕਿਉਂਕਿ ਆਰਾਮ ਨਾਲ ਗੇੜਾ ਵੱਜਦਾ, ਨਿਗਰਾਨੀ ਰੱਖੀ ਜਾਂਦੀ। ਜੇ ਥੋੜ੍ਹਾ ਦੂਰ ਆ ਨਾ ਤਾਂ ਮੈਨੇਜ ਕਰਨਾ ਥੋੜ੍ਹਾ ਔਖਾ ਹੋ ਜਾਂਦਾ। ਤਾਂ ਸਵੇਰੇ ਦੁੱਧ ਵਾਲਾ ਕੰਮ ਆਪਾਂ ਨਿਬੇੜ ਕੇ ਗੱਡੀ ਨੂੰ ਮਤਲਬ ਲੋਡ ਕਰਕੇ ਸ਼ਹਿਰ ਭੇਜਤਾ, ਅਤੇ ਉਹ ਤੋਂ ਬਾਅਦ ਆਪਾਂ ਮਤਲਬ ਵੀ ਇਹ ਆਪਾਂ ਧੂੰਆਂ ਲਗਾਉਂਦੇ ਹਾਂ ਆਪਣੇ ਡੇਅਰੀ ਫਾਰਮ 'ਚ, ਤਾਂ ਕਿ ਰਾਤ ਨੂੰ ਵੀ ਮੱਛਰ ਵਗੈਰਾ ਨਾ ਆਉਣ। ਆਪਣੀ ਜਾਲੀ ਜੂਲੀ ਸਭ ਲੱਗੀ ਹੋਈ ਹੈ, ਬਟ ਫਿਰ ਵੀ ਮੱਛਰ ਆ ਜਾਂਦੇ ਨੇ, ਤਾਂ ਇਹ ਧਾਰਾਂ ਦੇ ਟਾਈਮ ਵੀ ਸੌਖਾ ਰਹਿੰਦਾ ਧੂੰਏ ਦੇ ਨਾਲ, ਮੱਛਰ ਨਾਲ ਮਤਲਬ ਵੀ ਮੈਸਾਂ ਟੱਪਦੀਆਂ ਨਹੀਂ ਹੈਗੀਆਂ। ਅਤੇ ਫਿਰ ਆਪਾਂ ਕੈਲਸ਼ੀਅਮ ਪਾਤੀ ਆਪਣੇ ਪਾਣੀ ਦੇ ਵਿੱਚ, ਅਤੇ ਉਹ ਤੋਂ ਬਾਅਦ ਆਪਾਂ ਖਲ ਭਿਉਂਤੀ, ਖਲ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ, ਕੈਲਸ਼ੀਅਮ ਪਾ ਦਿੰਦੇ, ਕੈਲਸ਼ੀਅਮ ਦੇ ਨਾਲ ਦੁੱਧ ਮਤਲਬ ਵੀ ਲੰਬਾ ਟਾਈਮ ਦਿੰਦੀਆਂ ਨੇ ਮੈਸਾਂ, ਅਤੇ ਮਿਨਰਲ ਮਿਕਸਚਰ ਵੀ ਪਾ ਦਿੰਦੇ ਆਪਾਂ ਵਿੱਚ। ਮਿਨਰਲ ਮਿਕਸਚਰ ਨਾਲ ਕੀ ਹੁੰਦਾ, ਮੈਸਾਂ ਮਤਲਬ ਵੀ ਟਾਈਮ 'ਤੇ ਹੀਟ 'ਚ ਆਉਂਦੀਆਂ ਨੇ, ਅਤੇ ਪ੍ਰੈਗਨੈਂਟ ਵੀ ਟਾਈਮ 'ਤੇ ਹੋ ਜਾਂਦੀਆਂ ਨੇ, ਤਾਂ ਆਪਾਂ ਦੋਨੋਂ ਚੀਜ਼ਾਂ ਕੈਲਸ਼ੀਅਮ ਅਤੇ ਮਿਨਰਲ ਮਿਕਸਚਰ ਆਪਾਂ ਖਲ ਦੇ ਵਿੱਚ ਮਿਕਸ ਕਰ ਦਿੰਦੇ ਜਾਂ ਆਪਾਂ ਖਲ ਭਿਉਂਦੇ ਹੁੰਦੇ ਹਾਂ। ਤਾਂ ਸਵੇਰ ਹੋ ਗਈ, ਪਿੰਡ ਦੀ ਸਵੇਰ ਦੀ ਯਾਰ ਕੋਈ ਰੀਸ ਨਹੀਂ ਹੈਗੀ, ਇੰਨਾ ਜੀ ਲੱਗਦਾ ਨਾ ਸਵੇਰੇ ਸਵੇਰੇ, ਉਹ ਸੂਰਜ ਚੜ ਰਿਹਾ ਉੱਧਰੋਂ, ਕਿੰਨਾ ਸੋਹਣਾ ਮਤਲਬ ਸਕਾਏ ਹੋਇਆ ਹੋਇਆ। ਫਿਰ ਆਪਾਂ ਵਾਰਮ ਅਪ ਵਗੈਰਾ ਕਰਕੇ ਆਪਣਾ ਅੱਜ ਵਰਕਆਊਟ ਕਰਾਂਗੇ, ਅੱਜ ਲੈਗਸ ਦਾ ਵਰਕਆਊਟ ਆ, ਅਤੇ ਮੇਰੇ ਲਿਫਟਿੰਗ ਸ਼ੂਜ਼ ਨੇ ਹੁਣੀ ਨਵੇਂ ਮੰਗਵਾਏ ਸੀਗੇ। ਇਹਦੇ ਨਾਲ ਕੀ ਹੁੰਦਾ, ਥੱਲੇ ਨਾ ਬੈਠਣਾ ਸੌਖਾ ਹੋ ਜਾਂਦਾ ਪੈਰਾਂ ਪਰ, ਜਿਹਦੀ ਐਂਕਲ ਮੋਬਿਲਟੀ ਘੱਟ ਹੁੰਦੀ ਆ ਉਹ ਬੰਦੇ ਵਾਸਤੇ ਸ਼ੂਜ਼ ਬਹੁਤ ਵਧੀਆ ਨੇ। ਤਾਂ ਅੱਜ ਆਪਾਂ ਲੈਗਸ ਲਗਾਈਆਂ ਨੇ, 70 ਕਿਲੋ ਦੇ 3 ਮਤਲਬ ਵੀ ਸੈੱਟ ਲਗਾਏ ਨੇ ਮੈਂ, ਅਤੇ 3-3 ਰੈਪ ਦੇ, ਅਤੇ ਉਹ ਤੋਂ ਬਾਅਦ ਹੋਰ ਐਕਸਰਸਾਈਜ਼ ਲਗਾਈਆਂ, ਅਤੇ ਕੱਲ੍ਹ ਇੱਕ ਨਵੀਂ ਰੋਡ ਮੰਗਵਾਈ ਸੀਗੀ ਉਹ ਵੀ ਆਪਣੀ ਆ ਗਈ, ਅਤੇ ਈਜ਼ੀ ਕਰਲ ਬਾਰ ਕਹਿੰਦੇ ਇਹਨੂੰ, ਅਤੇ ਬਾਈਸੈਪਸ ਅਤੇ ਟ੍ਰਾਈਸੈਪਸ ਲਾਉਣ ਦੇ ਮਤਲਬ ਵੀ ਬਹੁਤ ਵਧੀਆ ਕੰਮ ਆਉਂਦੀ ਆ। ਅਤੇ ਹੌਲੀ ਹੌਲੀ ਨਾ ਜਿੰਮ ਦਾ ਸਮਾਨ ਮੈਂ ਇਕੱਠਾ ਕਰ ਰਿਹਾ, ਕਰ ਲੂੰਗਾ, ਅਤੇ ਵਧੀਆ ਬਣ ਜੂਗਾ ਜਿੰਮ ਆਪਣਾ ਵੀ। ਫਿਰ ਆਪਾਂ ਚੱਲ ਪਏ ਆਪਣਾ ਉੱਧਰ ਡੇਅਰੀ ਫਾਰਮ 'ਚ ਦੁਬਾਰਾ ਤੋਂ ਕੰਮ ਦੇਖਣ, ਰੋਟੀਆਂ ਲੈ ਕੇ ਹੱਥ 'ਚ, ਇਹ ਉੱਧਰ ਮਤਲਬ ਵੀ ਤੂੜੀ ਵਗੈਰਾ ਲਗਾ ਰਹੇ ਸੀਗੇ, ਸੰਨੀ ਕਰ ਰਹੇ ਸੀਗੇ ਸਵੇਰ ਦੀ, ਅਤੇ ਉੱਥੇ ਕੰਮ ਚੱਲ ਰਿਹਾ ਸੀਗਾ, ਆਪਣੇ ਵਰਕਰਸ ਕਰ ਰਹੇ ਨੇ। ਅਤੇ ਫਿਰ ਮੈਂ ਆਪਣੀਆਂ ਜਿਹੜੀਆਂ ਰੋਟੀਆਂ ਲੈ ਕੇ ਆਏ ਸੀਗੇ ਘਰੋਂ, ਉਹ ਮਤਲਬ ਮੈਂ ਸਾਨੂੰ ਖਵਾਈਆਂ 2-3 ਜਿਹੜੀਆਂ ਐਕਸਟਰਾ ਆਪਣੇ ਕਿਚਨ 'ਚ ਬਚ ਜਾਂਦੀਆਂ ਨੇ, ਮੰਮੀ ਉੱਧਰ ਦੇ ਦਿੰਦੇ ਨੇ, ਅਤੇ ਵੀ ਉੱਧਰ ਪਾਇਆ, ਅਤੇ ਮੈਂ ਸਾਨੂੰ ਖਵਾ ਦਿੰਦਾ। ਅਤੇ ਵੀ ਬਹੁਤ ਚਾਵਾਂ ਨਾਲ ਖਾਂਦੀਆਂ ਨੇ, ਅਤੇ ਲੜਦੀਆਂ ਵੀ ਨੇ ਕਈ ਵਾਰ, ਜੇ ਇੱਕ ਦੂਜੇ ਦੀ ਰੋਟੀ ਮਤਲਬ ਵੀ ਨਾ ਮਿਲੇ ਤਾਂ ਇੱਕ ਦੂਜੇ ਦੀ ਖਿੱਚਣ ਦੀ ਕੋਸ਼ਿਸ਼ ਕਰਦੀਆਂ ਨੇ। ਉਹ ਤੋਂ ਬਾਅਦ ਆਪਾਂ ਸਾਰਾ ਕੰਮ ਕਰ ਦੇਖਿਆ, ਅੱਜ ਜ਼ਿਆਦਾ ਕੰਮ ਹੈ ਨਹੀਂ ਸੀਗਾ, ਅਤੇ ਆਪਾਂ ਸਿਰਫ ਦਵਾਈਆਂ ਦੇਣੀਆਂ ਸੀਗੀਆਂ, ਗਲਵਸ ਮੈਂ ਪਾਏ। ਉਹ ਤੋਂ ਬਾਅਦ ਆਪਾਂ 3 ਮੈਸਾਂ ਨੂੰ ਦੇਣੀ ਸੀਗੀ ਵਿਟਾਮਿਨ ਐਚ। ਆਪਾਂ ਜਿਹੜੀ ਮੈਸਾਂ ਸੂਣ ਵਾਲੀਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਮਤਲਬ ਵੀ 1 ਮਹੀਨਾ ਪਹਿਲਾਂ ਸੂਣ ਤੋਂ ਵਿਟਾਮਿਨ ਐਚ ਦੇਣਾ ਸਟਾਰਟ ਕਰ ਦਿੰਦੇ ਹਾਂ, 20 ml ਹਰ ਮੈਸ ਨੂੰ। ਉਹਦੇ ਨਾਲ ਕੀ ਹੁੰਦਾ, ਥੋੜ੍ਹਾ ਜਿਹਾ ਆਰਡਰ ਵਗੈਰਾ ਵਧੀਆ ਬਣ ਜਾਂਦਾ, ਲਿਓਟੀ ਵਧੀਆ ਬਣ ਜਾਂਦੀ ਆ, ਅਤੇ ਦੁੱਧ ਵਗੈਰਾ ਵੀ ਵੱਧਦਾ ਥੋੜ੍ਹਾ ਬਹੁਤਾ, ਅਤੇ ਉਹ ਫਰਕ ਪੈਂਦਾ। ਤਾਂ ਦਾਣੇ 'ਚ ਹੀ ਪਾ ਕੇ ਆਪਾਂ ਦਿੰਦੇ ਹੁੰਦੇ ਹਾਂ, ਅਤੇ ਆਪਾਂ ਦਾਣਾ ਪਾ ਲਿਆ, ਵਿਟਾਮਿਨ ਐਚ ਪਾ ਤੀ, ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਇਹਨੂੰ ਮੈਸਾਂ ਨੂੰ ਦੇ ਦਾਂਗੇ, ਖਵਾ ਦਾਂਗੇ। ਅਤੇ ਅੱਜ ਕੋਈ ਵੀ ਮੈਸ ਹੀਟ 'ਚ ਨਹੀਂ ਸੀਗੀ, ਤਾਂ ਹੀਟ ਵਾਲਾ ਕੰਮ ਨਹੀਂ ਸੀਗਾ, ਅਤੇ ਕੋਈ ਵੀ ਮੈਸ ਚੈੱਕ ਨਹੀਂ ਕਰਾਉਣੀ ਸੀਗੀ ਉਹ ਕੰਮ ਨਹੀਂ ਸੀਗਾ, ਅਤੇ ਸੁੱਖ ਨਾਲ ਕੋਈ ਵੀ ਬਿਮਾਰ ਵਗੈਰਾ ਨਹੀਂ ਸੀਗੀ ਤਾਂ ਉਹ ਕੰਮ ਨਹੀਂ ਸੀਗਾ। ਤਾਂ ਮੇਰੇ ਅੱਜ ਸਿਰਫ ਕੰਮ ਇੰਨਕ ਸੀਗਾ ਵੀ ਐਚ ਦੇਣੀ ਆ, ਅਤੇ ਉਹ ਤੋਂ ਬਾਅਦ ਸਾਫ਼ ਸਫਾਈ ਵਾਲੀ ਦਵਾਈ ਦੇਣੀ ਆ। ਇਹ ਮੈਂ ਸਾਫ਼ ਸਫਾਈ ਵਾਲੀ ਦਵਾਈ ਦੇ ਰਿਹਾ, ਜਿਹੜੀ ਮੈਸ ਆਪਣੀ ਸੁਣਦੀਆਂ ਨੇ ਨਾ, ਉਹਨਾਂ ਨੂੰ ਸੂਣ ਤੋਂ 10-15 ਦਿਨ ਬਾਅਦ, 10-12 ਦਿਨਾਂ ਬਾਅਦ ਆਪਾਂ ਸਾਫ਼ ਸਫਾਈ ਵਾਲੀ ਦਵਾਈ ਦਿੰਦੇ ਹਾਂ, 200 ml 5 ਦਿਨ ਦਿੰਦੇ ਹਾਂ। ਇਹ ਨਾਲ ਅੰਦਰ ਜਿਹੜੀ ਬੱਚੇਦਾਨੀ ਵਗੈਰਾ ਹੁੰਦੀ ਉਹਦੀ ਸਾਫ਼ ਸਫਾਈ ਪ੍ਰੋਪਰ ਹੋ ਜਾਂਦੀ ਆ, ਅਤੇ ਅਗਲੀ ਵਾਰ ਮਤਲਬ ਵੀ ਪ੍ਰੈਗਨੈਂਟ ਰਹਿਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਕਿਉਂਕਿ ਸਾਫ਼ ਸਫਾਈ ਪ੍ਰੋਪਰ ਹੋ ਜਾਂਦੀ ਹੈ, ਤਾਂ ਅਗਲੀ ਵਾਰ ਪ੍ਰੈਗਨੈਂਟ ਵੀ ਟਾਈਮ 'ਤੇ ਹੋ ਜਾਂਦੀਆਂ ਨੇ, ਅਤੇ ਵਧੀਆ ਰਿਜ਼ਲਟ ਆਉਂਦੇ ਨੇ ਦੇਣ ਨਾਲ। ਤਾਂ ਇਹ ਵੀ ਆਪਾਂ ਦਿੰਦੇ ਹਾਂ, ਸੂਣ ਤੋਂ ਪਹਿਲਾਂ ਆਪਾਂ ਵਿਟਾਮਿਨ ਐਚ ਦਿੰਦੇ ਹਾਂ, ਸੂਣ ਤੋਂ ਬਾਅਦ 'ਚ ਆਪਾਂ ਇਹ 10 ਦਿਨਾਂ ਬਾਅਦ ਸਾਫ਼ ਸਫਾਈ ਵਾਲੀ ਦਵਾਈ 5 ਦਿਨ 'ਚ ਲਾਉਂਦੇ ਹਾਂ, ਅਤੇ ਇਹ ਦਿੰਦੇ ਹੁੰਦੇ ਹਾਂ। ਉਹ ਤੋਂ ਬਾਅਦ ਇੱਕ ਕਟਰੂ ਨੂੰ, ਛੋਟੇ ਕਟਰੂ ਨੂੰ ਮਾਈਕਰੋਟੋਨ ਦੇਣੀ ਸੀਗੀ, ਉਹਦੇ ਥੋੜ੍ਹੇ ਮਤਲਬ ਵੀ ਹਾਜ਼ਮੇ ਵਗੈਰਾ 'ਚ ਪ੍ਰੋਬਲਮ ਆ, ਤਾਂ ਉਦੋਂ ਲੀਵਰ ਵਾਸਤੇ ਮਾਈਕਰੋਟੋਨ ਦਿੰਦੇ ਹੁੰਦੇ ਆ। ਇਹ ਮੇਰਾ ਕੰਮ ਸੀਗਾ, ਮਾਈਕਰੋਟੋਨ ਮੈਂ ਇੰਜੈਕਸ਼ਨ ਵਾਲੀ ਦੇ ਦਿੰਦਾ ਹੁੰਦਾ ਕਟਰੂ ਵਗੈਰਾ ਨੂੰ। ਤਾਂ ਇਹ ਸਾਰੇ ਕੰਮ ਹੋ ਕੇ ਬਾਕੀ ਗੇੜਾ ਮਾਰ ਕੇ ਮੇਰਾ ਨਾ ਐਜ਼ ਅ ਮੈਨੇਜਰ ਰੋਲ ਆ, ਜੇ ਤੁਸੀਂ ਡੇਅਰੀ ਫਾਰਮਿੰਗ ਨੂੰ ਬਹੁਤ ਵੱਡਾ ਬਿਜ਼ਨਸ ਬਣਾਉਣਾ ਨਾ, ਆਪ ਤੰਗ ਨਾ ਹੋਇਓ। ਜੇ ਤੁਸੀਂ ਆਪ ਮਤਲਬ ਵੀ ਹਰਾ ਵੱਢਣ ਲੱਗ ਗਏ, ਟੋਕਾ ਕਰਨ ਲੱਗ ਗਏ, ਧਾਰਾਂ ਕੱਢਣ ਲੱਗ ਗਏ, ਤੁਸੀਂ ਕੰਮ ਨੂੰ ਬਹੁਤ ਵੱਡੇ ਲੈਵਲ 'ਤੇ ਨਹੀਂ ਲੈ ਕੇ ਜਾ ਸਕਦੇ। ਹਾਂ, ਸਟਾਰਟਿੰਗ 'ਚ ਜਾਂ ਥੋੜ੍ਹੀ ਮਜਬੂਰੀ ਹੈ, ਸਭ ਕੁਛ ਆਪ ਕਰੋ, ਬਟ ਫਿਰ ਬੰਦੇ ਰੱਖੀ ਜਾਓ ਅਤੇ ਮੈਨੇਜਰ ਦੇ ਰੋਲ 'ਚ ਆ ਜਾਓ, ਅਤੇ ਉਵੇਂ ਤੁਹਾਡਾ ਕੰਮ ਬਹੁਤ ਵੱਡਾ ਹੋ ਜਾਊਗਾ। ਜੇ ਆਪ ਤੰਗ ਹੋ ਗਏ ਤਾਂ ਤੁਸੀਂ ਕੰਮ ਘਟਾਉਣ ਬਾਰੇ ਸੋਚੋਗੇ, ਵਧਾਉਣ ਬਾਰੇ ਨਹੀਂ। ਤਾਂ ਇਹ ਆਪਣਾ ਅੱਜ ਦਾ ਵਲੌਗ ਸੀਗਾ, ਇਹ ਅੱਜ ਦੀ ਵੀਡੀਓ ਸੀਗੀ, ਅਤੇ ਆਪਣੇ ਸ਼ੈੱਡ ਨੇ। ਵਧੀਆ ਲੱਗਿਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਥੈਂਕ ਯੂ ਸੋ ਮੱਚ ਜੀ।